ਤੇ ਸਾਡੇ ਕੋਲ ਤਾਂ ਦਵਾਈ ਜੋਗੇ ਵੀ ਨਹੀਂ ਪਏ ਹੈਗੇ ਤੇ ਇਹਦਾ ਤੋਂ ਕਾਲ ਜੀ ਸਾਰਿਆਂ ਨੂੰ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਤਰਨ ਤਾਰਨ ਦੇ ਪਿੰਡ ਅਲਗੋਂ ਕੋਠੀ ਦੇ ਵਿੱਚ ਜਿੱਥੋਂ ਤੱਕ ਗੁਰਸਿੱਖ ਪਰਿਵਾਰ ਦਾ ਵੀਰ ਆ ਖੁਦ ਵੀ ਜਿਹੜਾ ਗੁਰਸਿੱਖ ਪਰਿਵਾਰ ਆ ਤੇ ਸਾਰਾ ਹੀ ਪਰਿਵਾਰ ਜਿਹੜਾ ਉਹ ਗੁਰਸਿੱਖ ਆ ਤੇ ਵੀਰ ਵੀ ਜਿਹੜਾ ਉਹ ਗੁਰਸਿੱਖ ਸੀ ਉਸ ਦੇ ਵੱਲੋਂ ਜਿੱਥੇ ਲੋਕਾਂ ਦੀ ਜਦੋਂ ਠੀਕ ਹੁੰਦਾ ਸੀ ਮਦਦ ਕੀਤੀ ਜਾਂਦੀ ਸੀ ਰਾਜਗਿਰੀ ਦਾ ਕੰਮ ਕਰਦਾ ਸੀ ਦੱਸਿਆ ਵੀ ਜਾਂਦਾ ਕਿ ਜਦੋਂ ਕਿਸੇ ਗਰੀਬ ਦੇ ਘਰ ਕੰਮ ਕਰਨ ਜਾਂਦਾ ਸੀ ਹਨੇਰੇ ਸਵੇਰੇ ਟਾਈਮ ਕੱਢ ਕੇ ਉਹਨਾਂ ਤੋਂ ਵੀ ਜਿਹੜੇ ਉਹ ਪੈਸੇ ਨਹੀਂ ਸੀ ਲੈਂਦਾ ਅਤੇ ਜੇ ਕਿਸੇ ਨੇ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਸੀ ਦਾਨ ਲਈ ਤਾਂ ਉਹ ਇਸ ਵੀਰ ਨਾਲ ਸੰਪਰਕ ਕਰਦਾ ਸੀ ਜਿੰਨੀ ਯੋਗਾ ਹੈਗਾ ਸੀ ਉਹਨਾਂ ਦੀ ਮਦਦ ਵੀ ਕਰਦਾ ਸੀ ਪਰ ਅੱਜ ਉਹ ਹਾਲਾਤ ਐਸੇ ਬਣ ਗਏ ਕੁਦਰਤ ਦੀ ਜਿਹੜੀ ਉਹ ਮਾਰ ਐਸੀ ਪਈ ਕਿ ਖੁਦ ਜਿਹੜਾ ਉਹ ਮੰਜੇ 'ਤੇ ਲੰਮੇ ਪੈ ਗਿਆ ਛੋਟਾ ਛੋਟਾ ਪਰਿਵਾਰ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਜਿਹੜੇ ਬੱਚੇ ਆ ਬੈਠੇ ਆ ਅਤੇ ਆਪਣੇ ਜਿਹੜੇ ਡੈਡੀ ਨੂੰ ਉਡੀਕ ਰਹਿ ਕੇ ਕਦੋਂ ਉਹ ਜਿਹੜਾ ਉੱਠ ਕੇ ਅਤੇ ਕੰਮ 'ਤੇ ਜਾਵੇ ਅਤੇ ਸਾਡੇ ਜਿਹੜੇ ਆ ਉਹ ਮੂੰਹ ਦੇ ਵਿੱਚ ਬੁਰਕੀ ਪਵੇ ਪਰਿਵਾਰ ਨੇ ਇਹ ਵੀ ਦੱਸਿਆ ਕਿ ਜਿਹੜਾ ਉਹਨਾਂ ਦਾ ਮਕਾਨ ਆ ਉਹ ਵੀ ਇਸ ਇਲਾਜ ਦੇ ਦੌਰਾਨ ਗਹਿਣੇ ਪੈ ਚੁੱਕਿਆ ਏ ਅਤੇ ਉਹ ਜਿਸ ਵੀਰ ਨੇ ਪੈਸੇ ਦਿੱਤੇ ਉਹ ਵੀ ਪੈਸੇ ਜਿਹੜੇ ਉਹ ਮੰਗ ਰਿਹਾ ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਪੈਸੇ ਜਿਹੜੇ ਉਹ ਵਾਪਸ ਹੋਣਗੇ ਸੋ ਦਾਨੀ ਸੱਜਣਾਂ ਨੂੰ ਪੀ ਲਿਆ ਬੇਨਤੀ ਹੱਥ ਜੋੜ ਕੇ ਇਸ ਪਰਿਵਾਰ ਦੀ ਥੋੜ੍ਹੀ ਤੋਂ ਥੋੜ੍ਹੀ ਆਪਾਂ ਹੋਰ ਵੀ ਕਈ ਜਗ੍ਹਾ 'ਤੇ ਜਿਹੜੀ ਆ ਆਪਾਂ ਖਰਚੇ ਕਰਦੇ ਹਾਂ ਪਰ ਜੇ ਇਸ ਪਰਿਵਾਰ ਲਈ ਆਪਾਂ ਥੋੜ੍ਹਾ ਥੋੜ੍ਹਾ ਕੁਛ ਕਰੀਏ ਤਾਂ ਹੋ ਸਕਦਾ ਜਿਹੜਾ ਇਹ ਪਰਿਵਾਰ ਆ ਦੁਬਾਰਾ ਤੋਂ ਜਿਹੜਾ ਉਹ ਰੋਟੀ ਖਾਣ ਦੇ ਕਾਬਲ ਹੋ ਜਾਵੇ ਛੋਟੇ ਛੋਟੇ ਬੱਚੇ ਆ ਬੱਚੇ ਵੀ ਜਿਹੜੇ ਪ੍ਰਾਈਵੇਟ ਸਕੂਲੇ ਪੜ੍ਹਦੇ ਸੀ ਪਰ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਅੱਜ ਉਹ ਬੱਚੇ ਵੀ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਧੱਕੇ ਖਾ ਰਹੇ ਆ ਅਤੇ ਜਿਹੜਾ ਕੁਛ ਆਉਂਦਾ ਸੀ ਉਹ ਵੀ ਉਹ ਇਹਨਾਂ ਨੂੰ ਭੁੱਲ ਗਿਆ ਏ ਅਤੇ ਸੋ ਪਰਿਵਾਰ ਪਿੰਡ ਅਲਗੋਂ ਕੋਠੀ ਦਾ ਅਤੇ ਮਦਦ ਦੀ ਜਿਹੜੀ ਉਹ ਗੁਹਾਰ ਲਗਾ ਰਿਹਾ ਅਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਕਿਰਪਾਲ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਅਲਗੋਂ ਕੋਠੀ ਅਤੇ ਜ਼ਿਲ੍ਹਾ ਜ਼ਿਲ੍ਹਾ ਤਰਨ ਤਾਰਨ ਕੀ ਮੁਸ਼ਕਲ ਹੈ ਮੁਸ਼ਕਲ ਇਹੋ ਹੀ ਹੈ ਜੀ ਇਹਨੂੰ ਬੁਖਾਰ ਚੜ੍ਹ ਗਿਆ ਸੀ ਪਰਮਜੀਤ ਸਿੰਘ ਨੂੰ ਲੜਕੇ ਨੂੰ ਬੁਖਾਰ ਤੋਂ ਡਾਕਟਰ ਕੋਲ ਲੈ ਗਏ ਆ ਹਸਪਤਾਲ ਲੈ ਗਏ ਉੱਥੇ ਇਹਨੂੰ 6 ਮਹੀਨੇ ਹੋ ਗਏ ਜੀ ਅੱਜ ਤੋਂ ਹਾਂਜੀ 6 ਮਹੀਨੇ ਹੋ ਗਏ ਇਹਦਾ 2-2.5 ਲੱਖ ਰੁਪਇਆ ਇੱਥੇ ਲਾ ਚੁੱਕੇ ਮਕਾਨ ਗਹਿਣੇ ਪਾ ਕੇ ਮਕਾਨ ਗਹਿਣੇ ਪਾ ਕੇ ਲਾ ਚੁੱਕੇ ਹੁਣ ਕਹਿਣੇ ਵਾਲਾ ਵੀ ਪੈਸੇ ਮੰਗਦਾ ਵੀ ਪੈਸੇ ਦਿਓ ਅਤੇ ਸਾਡੇ ਕੋਲ ਤਾਂ ਦਵਾਈ ਜੋਗੇ ਵੀ ਨਹੀਂ ਪਏ ਹੈਗੇ ਅਤੇ ਇਹ ਕਿਹਾ ਖਲੋ ਕੇ ਤੈਨੂੰ ਦੇ ਦਾਂਗੇ ਜਦੋਂ ਚੰਗੀ ਬਜੂਗਾ ਫਿਰ ਤੈਨੂੰ ਦਿੱਤੇ ਜਾਣਗੇ ਹੁਣ ਕੀ ਮੰਗ ਕਰਦੇ ਅਸੀਂ ਦਾਨੀ ਸੱਜਣ ਨੂੰ ਮੰਗ ਕਰਦੇ ਹਾਂ ਕਿ ਕੋਈ ਦਾਨੀ ਸੱਜਣ ਮਕਾਨ ਸਾਡਾ ਛਡਾ ਦੇ ਮਕਾਨ ਛਡਾ ਦੇ ਕੋਈ ਦਵਾਈ ਇਹਦੀ ਚੱਲ ਜੇ ਅੱਗੇ ਹਮਾਇਤ ਕੀਤੀ ਸੀ ਦਾਨੀ ਸੱਜਣ ਨੇ ਉਹ ਵਿਚਾਰਾ ਆਪ ਬਿਮਾਰ ਆ ਹੁਣ ਉੱਥੋਂ ਭੇਜੀ ਨਹੀਂ ਜਾਂਦੀ ਉਹ ਆਪ ਨੇ ਦਾਖਲੇ ਸ਼ਹਿਰ ਦਾਖਲਿਆ ਉਹ ਅੱਗੇ ਉਹ ਕਰ ਦਿੱਤਾ ਹਿੰਮਤ ਇੱਥੋਂ ਤੱਕ ਪਹੁੰਚ ਗਿਆ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਦਵਾਈ ਵਾਸਤੇ ਇਲਾਜ ਵਾਸਤੇ ਹੁਣ ਦਾਨੀ ਸੱਜਣ ਨੂੰ ਬੇਨਤੀ ਹੈ ਕਿ ਸਾਡੀ ਸਹਾਇਤਾ ਕਰੋ ਹਾਂਜੀ ਕੀ ਨਾਮ ਵੀਰ ਜੀ ਜਸਵਿੰਦਰ ਸਿੰਘ ਜੀ ਕਿਹੜਾ ਪਿੰਡ ਪਿੰਡ ਵਾਲਾ ਕੋਠੀ ਜੀ ਕਿਸ ਤਰ੍ਹਾਂ ਜਾਣਦੇ ਇਹ ਆਪਣੇ ਗੁਆਂਢੀ ਹੈ ਜੀ ਕੀ ਮੁਸ਼ਕਲ ਹੈ ਮੁਸ਼ਕਲ ਭਾਅ ਜੀ ਇਹ 5-6 ਮਹੀਨੇ ਤੋਂ ਬਿਮਾਰ ਨੇ ਗੁਰੂ ਰਾਮਦਾਸ ਇਹਨਾਂ ਨੂੰ ਦਾਖਲ ਕਰਾਇਆ ਸੀ ਅਤੇ ਦੂਜਣਾਂ ਦੇ 2-2.5 ਲੱਖ ਰੁਪਇਆ ਅਤੇ ਇਹਨਾਂ ਦੇ ਫੜ ਕੇ ਲਾ ਚੁੱਕੇ ਨੇ ਅਤੇ ਜਿੱਥੋਂ ਫੜਿਆ ਸੀ ਭਾਅ ਜੀ ਅਤੇ ਉਹ ਹੁਣ ਪੈਸੇ ਮੰਗਦਾ ਇਹਨਾਂ ਕੋਲੋਂ ਅਤੇ ਇਹਨਾਂ ਕੋਲ ਦਵਾਈ ਜੋਗੇ ਪੈਸੇ ਨਹੀਂ ਹੈਗੇ ਅਤੇ ਕਿੱਥੋਂ ਦੇਣ ਅਤੇ ਦਾਨੀ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਪਹਿਲਾਂ ਵੀ ਬੜਿਆਂ ਨੇ ਕੀਤੀ ਆ ਗਾਂ ਵੀ ਕੀਤੀ ਜਾਵੇ ਬਹੁਤ ਬਹੁਤ ਮਿਹਰਬਾਨੀ ਹੋਵੇ ਹੁਣ ਇਲਾਜ ਵੀ ਚੱਲਦਾ ਕਿ ਜਾਂ ਕਿਸ ਤਰ੍ਹਾਂ ਇਲਾਜ ਭਾਅ ਜੀ ਇਹਦਾ ਚੱਲਦਾ ਵਾ ਡਾਕਟਰ ਵਿਕਾਸ ਸ਼ਰਮਾ ਕੋਲੋਂ ਹਾਂਜੀ ਅਤੇ ਇਲਾਜ ਕੋਈ ਕਰਵਾ ਰਿਹਾ ਇਲਾਜ ਭਾਅ ਜੀ ਪਹਿਲਾਂ ਅੰਮ੍ਰਿਤਸਰ ਦਾ ਵੀਰ ਸੀ ਅਤੇ ਦੂਜਾ ਨੰਦ ਦਾ ਜੀ ਉਹ ਕਰਾਉਂਦਾ ਰਿਹਾ ਵਾ ਹੁਣ ਉਹ ਆਪ ਬਿਮਾਰ ਵਾ ਅਤੇ ਮਤਲਬ ਇਹ ਆ ਕਿ 2 ਪਿਛਲੇ ਮਹੀਨੇ ਆਪ ਦਵਾਈ ਲੈ ਕੇ ਆਏ ਆ ਕੋਈ ਮੋਬਾਈਲ ਨੰਬਰ ਚੱਲਦਾ ਇਹਨਾਂ ਦਾ ਮੋਬਾਈਲ ਨੰਬਰ ਚੱਲਦਾ 98-5-58-95-39 ਇੱਕ ਵਾਰ ਫਿਰ ਬੋਲ ਦਿਓ 98-5-58-95-39
किसी भी दानी सज्जन ने संपर्क करना होना नंबर जो बोल दिता।